बिस्मिल्लाह रहमान रहीम। अस्सलाम वालेकुम प्यारे दोस्तों। प्यारे दोस्तों की हाल ने थोड़े ठीक हो, खुश हो। प्यारे दोस्तों, अकरम यूनिवर्सल इलेक्ट्रॉनिक्स में खुश आमदीद जी आया नो। अज असी अपने प्यारे दोस्तों ने शेयर करांगे कि UPS 3200 वाट। प्यारे दोस्तों, ये फॉल्ट आ रहा 6, ये 6 नंबर फॉल्ट दिंदा वा। ये अजीब फॉल्ट ये प्यारे दोस्तों दसदा जावा ये अजीब फॉल्ट है। प्यारे दोस्तों, अगर असी ये उपर 200 वाट लोड पाने तो UPS 200 वाट लोड तक बर्दाश्त करता। जिस टाइम ही असी ये उपर 200 तो उपर वाट लोड लैके जाने तो ये 6 फॉल्ट शो करा देता। अगर किसी दोस्त को ये नाल दा UPS हो 3200 वाट, चाहे वह 3000 वाट, चाहे वह 2400 वाट, अगर वो ये फॉल्ट आए तो साड़ी वीडियो देख के ये फॉल्ट कढ़ सकता। प्यारे दोस्तों, दसदा जावा कि फॉल्ट ये आ रहा कि अगर असी इस घट लोड पाने UPS ओके आ, या बैटरी तो खाली चलाने तो UPS ओके आ। अगर जिस तरह ही असी ये उपर लोड डालते हैं तो लोड का 6 फॉल्ट लिख के स्क्रीन पर आ जाता। ठीक हो गया जी। अज असी शेयर करांगे आपके प्यारे दोस्तों का A to Z फॉल्ट और गाइड करांगे आपके प्यारे दोस्तों। और मैं ये भी नाल नाल दसदा जावा कि जिहड़ा ना जी असी ये UPS के बारे च माशाल्लाह सारा काम कर लें। और दूसरे नंबर से कुछ दोस्तों की कॉल आ रही हूँ मैनू राती भी आईया सीगियां कि यार असी UPS लगाया 3 kW का, ट्यूबलर बैटरियां लगाइया, नाल टाइमिंग नहीं हैगी। ट्यूबलर बैटरियां लगाने तो बाद भी जिहड़ा ना जी 2 घंटे मसा 2-4 डिग्री सेवर आ सर्दियाँ, क्योंकि आ चुकी सर्दियों में फैन तो दोस्तों चलते नहीं तो फिर एनर्जी सेवर ही चलने हैं। और एनर्जी सेवर से भी ये कंप्लेन आ रही है कि जिहड़ा ना जी सिर्फ 2 घंटिया तो बाद 2 बैटरियां ट्यूबलर और 0-0 हो जाए 2 घंटे तो बाद। और प्यारे दोस्तों ये दसते जाइए कि यदि असी सैटिंग करांगे पहले UPS ओके करांगे, UPS तो बाद मैं दूसरी वीडियो यदि नैक्सट बना दाँगा यदि सैटिंग दी। जिस प्यारे दोस्त को इशू आवे कि वो बैटरियां भी अच्छी लगिया हुई, UPS भी अच्छा लगा हुआ और बैकअप फिर भी नहीं मिल रहा, तो वो प्यारा दोस्त इतों देख के भी सैटिंग देख के इस 3200 वाट की 3 kW की भी प्यारे दोस्त यही सैटिंग आ, 3200 वाट की भी यही सैटिंग आ, जिसे 3000 VA लिखा हों भी यही सैटिंग आ। इन्हों सैटिंग तकरीबन सारिया रलदियाँ मिलदिया होंगे प्यारे दोस्तों। ये होंगे कि सैटिंग जी होंगी है ना जी वो सारे की एको जी होंगी है तकरीबन। और जो VM मॉडल है यानी कि VM2 VM3 उन्होंने थोड़िया जी मुख्तलिफ सैटिंग होंगे, बाकियों तकरीबन तकरीबन रलदियाँ मिलदियाँ होंगे। प्यारे दोस्तों आप ओपन कर लिया, ओपन करके देखो जैन मना सीलां लगिया हुई सी UPS नो। और इनू ओपन करके बोर्ड भी ओपन करांगे तो देखांगे कि ये की इशू आ। एक चीज़ मैं नज़र आ रही है, मैं पेज खोल रहा, पेज खोलद आया कपैसिटर के उपर, बस खोलते हैं सारा मुकम्मल। प्यारे दोस्तों वीडियो पूरी देखा करो ताकि थोड़े सेहन के इजाफा हो। और असी चाहते जोड़े अजकल की नई नसल हैगी यंग जनरेशन, असी चाहते हैं कि जोड़े बच्चे साढ़े न यंग है उन्होंने कम से कम इन्नी मालूमात होनी चाहिए है कि वो अपने घर के कोई इलैक्ट्रॉनिक्स की चीज़ हैगी अशिया हैगी और वो खोल के अपने आप ही ओके कर सकन। और बल्कि अगर नहीं भी काम करते प्यारे दोस्तों ये नहीं है कि असी इलैक्ट्रॉनिक्स का काम तो नहीं करते, लेकिन असी ये वीडियो वेख के सानू फायदा कोई नहीं, असी ये वीडियो वेखांगे सानू इस वीडियो का की फायदा। ये प्यारे दोस्तों ये पता चल जाता तुहाडे कोल UPS अगर घर दे विच मौजूद आ तो ये तो पता चल जाएगा ना कि अगर यह फॉल्ट आ रहा ये तो ये की इशू हो सकता UPS इस चीज़ का, किस चीज़ का फॉल्ट दे रहा, यदि कौन सी चीज़ जी खराब हो गई है तो ये उत्ते कितना खर्चा आएगा और ये चीज़ इन्ने दी पेगी, ये मालूमात हो सकती। और दूसरे नंबर पर मैं दसदा जावां कि अगर UPS प्यारे दोस्तों मकैनिक होना लाजमी नहीं कि मकैनिक ही है सिर्फ, तो उही UPS कर सकता। ये प्यारे दोस्तों बच्चों इदा वीडियो टैक्निकल विखाण नाल बच्चों का जहानत जहानत वधदी और बल्कि जहानत के नाल नाल उन्होंने हुनर भी आता। हुनर एक बहुत बड़ी चीज़ है, अच्छी वीडियो देख के हुनर सीखना बड़ी गल आ। ठीक हो गया प्यारे दोस्तों, वीडियो थोड़ी फास्ट करते हैं ताकि जोड़ा प्यारे दोस्तों का टाइम ज़ाया ना हो। प्यारे दोस्तों ये काफ़ी सारे नट पेच है जोड़े खोलने पैदे आ, इस करके मैं क्या वीडियो थोड़ी जी फास्ट कर दें ताकि जोड़ा ना जी बोर्ड बार कटद हो जोड़ा असी तेज़ी नाल वीडियो तेज़ विखा के और जल्दी जल्दी बोर्ड बार कट के प्यारे दोस्तों ना फॉल्ट शेयर करिए कि ये फॉल्ट की चीज़ों का आ सकता। प्यारे दोस्तों फस्ट टाइम बोर्ड खुलिया, बोर्ड के उपर भी तकरीबन पेचों के उपर भी सीलां लगिया हुई सी और सारी बाडी के उपर भी हर चीज़ तकरीबन फस्ट टाइम बोर्ड खुलिया। प्यारे दोस्तों देखो पहला कपैसिटर
10 UF 25 वोल्ट ਦੇ ਵਿੱਚ ਇਹ ਫੁੱਲਿਆ ਨਜ਼ਰ ਆ ਰਿਹਾ ਠੀਕ ਹੋ ਗਿਆ ਜੀ ਔਰ ਮੈਂ ਸਫਾਈ ਕਰਕੇ ਦੂਸਰੇ ਪਾਸੋਂ ਸਿੱਧਾ ਬੋਰਡ ਕਰਕੇ ਹੋਰ ਦਿਖਾਣਾ ਤੁਹਾਨੂੰ ਇੱਕ ਹੋਰ ਕਪੈਸਿਟਰ ਆ ਪਿਆਰੇ ਦੋਸਤੋ ਉਹ ਵੀ ਤਕਰੀਬਨ ਖਰਾਬ ਆ ਡੈਡ ਆ ਪਿਆਰੇ ਦੋਸਤੋ ਉਹ ਲੱਗਾ ਹੋਇਆ 12 ਵੋਲਟ ਤੇ 12 ਵੋਲਟ ਤੇ ਲੱਗਾ ਹੋਇਆ ਕਪੈਸਿਟਰ ਆ ਇਹ ਮੈਂ ਤੁਹਾਨੂੰ ਵੀਡੀਓ ਸਲੋ ਕਰਕੇ ਵਿਖਾਉਣਾ ਪਿਆਰੇ ਦੋਸਤੋ ਇੱਕ ਕਪੈਸਿਟਰ ਲੱਗਾ ਹੋਇਆ 470 UF ਦੇ ਵਿੱਚ 470 UF 25 ਵੋਲਟ ਦੇ ਵਿੱਚ ਕਪੈਸਿਟਰ ਜਿਹੜਾ ਨਾ ਜੀ ਫੁੱਲਿਆ ਹੋਇਆ ਵਾ ਕਪੈਸਿਟਰ ਦੀ ਹਾਲਤ ਮਾਠੀ ਲੱਗ ਰਹੀ ਆ ਕੋਈ ਵੀ ਚੀਜ਼ ਖੋਲ੍ਹਣ ਤੋਂ ਬਗੈਰ ਅਸੀਂ ਬਲਕਿ IGBT ਚੈੱਕ ਪਹਿਲਾਂ ਦੋਸਤੋ ਤਾਂ ਕਰਨੇ ਸੀ ਅਗਰ IGBD ਲੋਡ ਨਾ ਚੱਕਦੇ ਕਿਉਂਕਿ IGBD 100 ਵਾਟ ਲੋਡ ਚੱਕ ਰਹੇ ਆ 100 ਵਾਟ 200 ਵਾਟ ਜਿਸ ਟਾਈਮ ਹੀ ਜ਼ਿਆਦਾ ਲੋਡ ਇਹਦੇ ਉੱਪਰ ਡਾਲੀਦਾ ਉਸ ਟਾਈਮ ਹੀ IGBT ਬੈਠ ਜਾਂਦੇ ਆ ਔਰ ਲੋਡ ਬੈਠ ਜਾਂਦਾ ਵੋਲਟੇਜ ਕਮ ਹੁੰਦੇ ਆ ਆਊਟਪੁੱਟ ਦੇ ਔਰ ਇਹ 6 ਫਾਲਟ ਦੇ ਉੱਪਰ ਚਲਾ ਜਾਂਦਾ ਸੈੱਟ ਠੀਕ ਹੋ ਗਿਆ ਇਹਦੇ IGBT ਚੈੱਕ ਕਰਨ ਤੋਂ ਬਗੈਰ ਹੀ ਅਸੀਂ ਜਿਹੜਾ ਇਹਦੇ ਇੱਕ ਫਿਲਟਰ ਇਹ ਚੇਂਜ ਕਰਾਂਗੇ ਔਰ ਦੂਸਰਾ ਫਿਲਟਰ ਪਿਆਰ ਦੋਸਤੋ ਜਿਹੜਾ ਦੂਸਰੀ ਸਾਈਡ ਦੇ ਉੱਪਰ ਲੱਗਾ ਹੋਇਆ ਉਹਦੀ ਵੀ ਹਾਲਤ ਨਾਜ਼ੁਕ ਲੱਗ ਰਹੀ ਆ 470 UF 25 ਵੋਲਟ 'ਚ ਇਹ ਚੇਂਜ ਕਰਾਂਗੇ ਔਰ ਦੂਸਰਾ ਮੈਂ ਤੁਹਾਨੂੰ ਫਿਲਟਰ ਦਿਖਾ ਦਿੰਦਾ ਦੂਸਰਾ ਫਿਲਟਰ ਜਿਹੜਾ ਲੱਗਾ ਹੋਇਆ ਪਿਆਰ ਦੋਸਤੋ ਉਹ ਵੀ ਨਿਕਾਲਦੇ ਹਾਂ ਉਹ ਵੀ ਨਿਕਾਲ ਕੇ ਦੋਨੇ ਫਿਲਟਰ ਇਕੱਠੇ ਚੇਂਜ ਕਰਦੇ ਹਾਂ ਉਹਦੇ ਵਿੱਚ ਇਹ ਆ ਕਿ ਫਿਲਟਰ ਹੀ ਇਹਨਾਂ ਦੇ ਜਿਹੜੇ ਆ ਨਾ ਜੀ ਫੁੱਲੇ ਹੋਏ ਆ ਇਹ ਦੇਖੋ ਦੂਸਰਾ ਫਿਲਟਰ 100 UF ਹੈਗਾ ਪਿਆਰੇ ਦੋਸਤੋ ਇਹ 100 UF 25 ਵੋਲਟ ਦੇ ਵਿੱਚ ਮੈਂ ਪਿਆਰੇ ਦੋਸਤਾਂ ਨੂੰ ਨਿਕਾਲ ਕੇ ਕਪੈਸਿਟਰ ਬਾਹਰ ਚੈੱਕ ਕਰਾ ਦਿੰਦਾ ਕਪੈਸਿਟਰ ਨਿਕਾਲਦੇ ਹਾਂ ਦੇਖੋ ਪਿਆਰੇ ਦੋਸਤੋ ਇਹਦੀ ਵੀ ਹਾਲਤ ਨਾਜ਼ੁਕ ਹੈਗੀ ਔਰ 100 UF 25 ਵੋਲਟ ਦੇ ਵਿੱਚ ਕਪੈਸਿਟਰ ਹੈਗਾ ਇਹ ਅਗਰ ਕਿਸੇ ਦੋਸਤ ਕੋਲ ਇਹ ਫਾਲਟ ਆਵੇ ਕਿ ਜਿਸ ਟਾਈਮ ਹੈ ਅਸੀਂ ਖਾਲੀ ਬੈਟਰੀ ਦੇ ਉੱਪਰ ਆਨ ਕਰਦੇ ਹਾਂ UPS ਨੂੰ ਔਰ UPS ਠੀਕ ਚੱਲ ਰਿਹਾ ਔਰ ਅਗਰ ਅਸੀਂ ਹੀ ਇਹਨੂੰ ਥੋੜ੍ਹਾ ਜਿਹਾ ਵੀ ਲੋਡ ਇਹਦੇ ਉੱਪਰ ਡਾਲਦੇ ਹਾਂ ਔਰ 6 ਫਾਲਟ 'ਤੇ ਚੱਲ ਜਾਂਦਾ ਔਰ ਪਿਆਰੇ ਦੋਸਤੋ ਇਹਦੇ ਬਰਕਰਾਰ ਇਹਦਾ ਫਾਲਟ ਪਿਆਰੇ ਦੋਸਤਾਂ ਨੂੰ ਦੱਸਦਾ ਜਾਵਾਂ ਕਿ ਮੇਨ ਫਾਲਟ ਇਹਦਾ ਇਹੀ ਆ ਕਿ ਜਿਸ ਟਾਈਮ ਹੀ ਅਸੀਂ ਖਾਲੀ UPS ਆਨ ਕਰਦੇ ਹਾਂ 220 ਵੋਲਟ ਆਊਟਪੁੱਟ ਆ ਔਰ ਜਿਸ ਟਾਈਮ ਹੀ ਅਸੀਂ 100 ਵਾਟ ਵੀ 200 ਵਾਟ ਦੇ ਉੱਪਰ ਲੋਡ ਡਾਲਾਂਗੇ ਇਹਦੇ 220 ਵੋਲਟ ਨਹੀਂ ਰਹਿਣਗੇ ਬਰਕਰਾਰ ਇਹਦੇ ਵੋਲਟੇਜ ਜਿਹੜੇ ਉਹ ਕੰਮ ਹੋਣੇ ਸ਼ੁਰੂ ਹੋ ਜਾਣਗੇ ਨਾਲ ਨਾਲ ਗਾਈਡ ਕਰ ਰਹੇ ਹਾਂ ਔਰ ਨਾਲ ਨਾਲ ਕੰਮ ਕਰਕੇ ਦਿਖਾ ਰਹੇ ਹਾਂ ਪ੍ਰੈਕਟੀਕਲ ਕਰਕੇ ਵਿਖਾਉਂਦੇ ਹਾਂ ਅਸੀਂ ਮੁਕੰਮਲ ਪਿਆਰੇ ਦੋਸਤਾਂ ਨੂੰ ਸਮਝਾਉਂਦੇ ਵੀ ਹਾਂ ਪ੍ਰੈਕਟੀਕਲ ਕਰਕੇ ਵੀ ਵਿਖਾਉਂਦੇ ਹਾਂ ਪਿਆਰੇ ਦੋਸਤੋ ਵੀਡੀਓ ਚਾਹੇ ਤੁਸੀਂ ਫਾਸਟ ਕਰਕੇ ਦੇਖੋ ਚਾਹੇ ਸਲੋ ਕਰਕੇ ਦੇਖੋ ਉਹ ਤੁਹਾਡੀ ਮਰਜ਼ੀ ਆ ਅਗਰ ਵਿੱਚੋਂ ਅਗਰ ਤੁਸੀਂ ਮੁਕੰਮਲ ਗਾਈਡਨੈਂਸ ਚਾਹੁੰਦੇ ਹਾਂ ਕਿ ਅਸੀਂ ਮੁਕੰਮਲ ਗਾਈਡ ਹੋ ਜਾਈਏ ਔਰ ਵੀਡੀਓ ਦੇਖ ਕੇ ਔਰ ਦੁਬਾਰਾ ਵਾਪਸੀ ਫੋਨ ਕਰ ਕਰਕੇ ਨਾ ਪੁੱਛੀਏ ਕਿਸੇ ਚੀਜ਼ ਦੇ ਬਾਰੇ 'ਚ ਤਾਂ ਫਿਰ ਪਿਆਰੇ ਦੋਸਤੋ ਵੀਡੀਓ ਤੁਹਾਡਾ ਹੱਕ ਬਣਦਾ ਕਿ ਪੂਰੀ ਦੇਖੋ ਤਾਂ ਕਿ ਤੁਹਾਡੇ ਇਲਮ ਦੇ ਵਿੱਚ ਇਜ਼ਾਫਾ ਹੋਵੇ ਕਿ ਅਸੀਂ ਵੀਡੀਓ ਦੇਖ ਕੇ ਪੂਰੀ ਮੁਕੰਮਲ ਔਰ ਫਿਰ ਅਸੀਂ ਜਿਹੜਾ ਨਾ ਜੀ ਅਸੀਂ ਮੁਕੰਮਲ ਗਾਈਡਨੈਂਸ ਕਿਉਂਕਿ ਮੈਂ ਵੀਡੀਓ ਦੇ ਵਿੱਚ ਪੂਰੀ ਦੇ ਰਿਹਾ ਇਹਦੇ ਵਿੱਚ ਕਿਸੇ ਕਿਸਮ ਦਾ ਕੋਈ ਚੀਜ਼ ਮੈਂ ਲੁਕੋ ਨਹੀਂ ਰਿਹਾ ਪੂਰੀ ਗਾਈਡਨੈਂਸ ਦੇ ਰਿਹਾ A to Z ਔਰ ਪ੍ਰੈਕਟੀਕਲ ਕਰਕੇ ਵਹਾਨੇ ਹਾਂ ਔਰ ਫਾਲਟ ਕੱਢ ਕੇ ਦੋਸਤਾਂ ਨਾਲ ਸ਼ੇਅਰ ਕਰਦੇ ਹਾਂ ਅਸੀਂ ਠੀਕ ਹੋ ਗਿਆ ਜੀ ਅਸੀਂ ਲੁਕਾਉਂਦੇ ਨਹੀਂ ਫਾਲਟ ਸਾਡਾ ਮੇਨ ਮਕਸਦ ਇਹ ਹੈ ਕਿ ਜਿਹੜੇ ਪਿਆਰੇ ਦੋਸਤ ਆ ਉਹਨਾਂ ਨੂੰ ਫਾਲਟ ਕੱਢਣਾ ਆਉਣਾ ਚਾਹੀਦਾ ਜਿਹੜਾ ਅਸੀਂ ਕੱਢ ਕੇ ਵਿਖਾਇਆ ਜਿੱਥੋਂ ਤੱਕ ਪਿਆਰੇ ਦੋਸਤੋ ਕੰਮ ਜਾਣਦੇ ਹਾਂ ਇਨਸ਼ਾਅੱਲਾ ਅਸੀਂ ਦੋਸਤਾਂ ਨਾਲ ਸ਼ੇਅਰ ਕਰਾਂਗੇ ਔਰ ਜਿਹੜਾ ਨਹੀਂ ਆਉਂਦਾ ਉਹਦੇ ਵਾਸਤੇ ਮਾਜ਼ਰਤ ਜਿੱਥੋਂ ਤੱਕ ਆਉਂਦਾ ਅਸੀਂ ਆਪਣੇ ਪਿਆਰੇ ਦੋਸਤਾਂ ਨਾਲ ਉਹ ਫਾਲਟ ਸ਼ੇਅਰ ਕਰਾਂਗੇ ਪਿਆਰੇ ਦੋਸਤੋ ਵੀਡੀਓ ਨੂੰ ਫਾਸਟ ਕਰਦੇ ਹਾਂ ਥੋੜ੍ਹਾ ਜਿਹਾ ਪਿਆਰੇ ਦੋਸਤੋ ਵੀਡੀਓ ਫਾਸਟ ਕਰਨ ਦਾ ਮਕਸਦ ਸਿਰਫ ਇਹੀ ਹੁੰਦਾ ਕਿ ਵੀਡੀਓ ਫਾਸਟ ਕਰਕੇ ਅਸੀਂ ਤੇਜ਼ੀ ਨਾਲ ਫਾਲਟ ਕੱਢ ਕੇ ਕਿਉਂਕਿ ਮੈਂ ਦੱਸ ਚੁੱਕੇ ਹਾਂ ਕਿ ਕਪੈਸਿਟਰ ਹੀ ਫਿਲਹਾਲ ਚੇਂਜ ਕਰਨੇ ਹਾਂ ਅਤੇ ਕਪੈਸਿਟਰ ਚੇਂਜ ਕਰਦੇ ਹੋਏ ਅਸੀਂ ਵੀਡੀਓ ਨੂੰ ਫਾਸਟ ਕਰ ਦਿੰਦੇ ਹਾਂ 470 UF ਪਿਆਰੇ ਦੋਸਤੋ ਨਵਾਂ ਡਾਲਾਂਗੇ ਇਹਦੇ ਵਿੱਚ ਔਰ 100 UF ਵੀ 25 ਵੋਲਟ ਦੇ ਵਿੱਚ ਅਸੀਂ ਇਹਦੇ ਵਿੱਚ ਨਵਾਂ ਡਾਲਤਾ ਪਿਆਰੇ ਦੋਸਤ 470 UF 25 ਵੋਲਟ 'ਚ ਹੋਵੇ ਚਾਹੇ 35 ਵੋਲਟ 'ਚ ਹੋਵੇ ਚਾਹੇ 50 ਵੋਲਟ 'ਚ ਹੋਵੇ ਉਹ ਤੁਸੀਂ ਅਗਰ 35 ਵੋਲਟ ਦੇ ਵਿੱਚ ਨਿਕਲਦਾ ਵੋਲਟ ਆ ਤੁਸੀਂ ਆਪ ਡਾਲ ਸਕਦੇ ਹਾਂ ਪਿਆਰੇ ਦੋਸਤੋ ਲੇਕਿਨ UF ਨਹੀਂ ਘੱਟਦਾ ਇਹਦੇ ਵਿੱਚ ਪਾਉਣੇ ਇਹਦੇ ਵਿੱਚ ਇਹ ਹੈ ਕਿ ਅਸੀਂ ਵੋਲਟ ਜਿਹੜਾ ਨਾ ਜੀ ਉਹਦੇ ਵਿੱਚ ਘੱਟ ਨਹੀਂ ਰੱਖ ਸਕਦੇ ਵੱਧ ਰੱਖ ਸਕਦੇ ਅਗਰ ਦੋਸਤੋ ਕਪੈਸਿਟਰ ਚੇਂਜ ਕਰਨ ਤੋਂ ਬਾਅਦ ਆਪਾਂ ਇਹਨੂੰ ਫਿੱਟ ਕਰਦੇ ਹਾਂ ਫਿੱਟ ਕਰਦੇ ਹਾਂ ਮੈਂ ਵੀਡੀਓ ਫਾਸਟ ਕਰ ਦਿੰਦਾ ਥੋੜ੍ਹਾ ਜਿਹਾ ਕਿਉਂਕਿ ਇਹਦੇ ਪੇਜ ਕਾਫੀ ਸਾਰੇ ਹੈਗੇ ਪਿਆਰੇ ਦੋਸਤੋ ਔਰ ਕੋਸ਼ਿਸ਼ ਕਰਾਂਗੇ ਕਿ ਜਿਹੜੇ ਪੇਜ ਜਿਹੜੀ ਜਗ੍ਹਾ ਤੋਂ ਖੋਲ੍ਹੇ ਆ ਉਸ ਜਗ੍ਹਾ 'ਤੇ ਵਾਪਸ ਲੱਗਣ ਔਰ ਪਿਆਰੇ ਦੋਸਤਾਂ ਨੂੰ ਇਹਨੂੰ ਆਨ ਕਰਕੇ ਲੋਡ ਪਾ ਕੇ ਚੈੱਕ ਵੀ ਕਰਾਵਾਂਗੇ ਇਹਦੇ ਵੋਲਟੇਜ ਵੀ ਚੈੱਕ ਕਰਾਵਾਂਗੇ ਆਊਟਪੁੱਟ ਦੇ ਪਿਆਰੇ ਦੋਸਤੋ ਸੌਰੀ ਅਗਰ ਮੈਂ ਤੁਹਾਨੂੰ ਪਹਿਲੇ ਚੈੱਕ ਨਹੀਂ ਕਰਾ ਸਕਿਆ ਉਹਦੀ ਵਜ੍ਹਾ ਇਹ ਸੀ ਕਿ ਪਹਿਲੇ ਮੈਂ ਕਿਹਾ ਚਲੋ ਫਾਲਟ ਕੱਢ ਕੇ ਅਤੇ ਓਕੇ ਕਰਕੇ ਕਸਟਮਰ ਨੂੰ ਦੇ ਦਈਏ ਲੇਕਿਨ ਫਿਰ ਮੈਂ ਕਿਹਾ ਹੋ ਸਕਦਾ ਕਿਸੇ ਦੋਸਤ ਕੋਲ ਇਹਦੇ ਨਾਲ ਦਾ ਫਾਲਟ ਆ ਜਾਵੇ ਔਰ ਉਹ ਇੱਥੋਂ ਦੇਖ ਕੇ ਕੱਢ ਸਕੇ ਫਾਲਟ ਪਿਆਰੇ ਦੋਸਤੋ ਕੋਸ਼ਿਸ਼ ਕਰੋ ਕਿ ਜਿਹੜੇ ਪੇਜ ਜਿਸ ਜਗ੍ਹਾ ਤੋਂ ਖੋਲ੍ਹੇ ਉਸ ਜਗ੍ਹਾ 'ਤੇ ਵਾਪਸੀ ਲਗਾਓ ਪੂਰੇ ਤਾਂ ਕਿ ਪਤਾ ਨਾ ਲੱਗੇ ਕਿ UPS ਪਹਿਲੇ ਖੁੱਲ੍ਹਿਆ ਸੀ ਜਾਂ ਨਹੀਂ ਅੱਛਾ ਸਾਫ਼ ਸੁਥਰਾ ਕੰਮ ਕਰਨ ਨਾਲ
ਸੋਹਣਾ ਕੰਮ ਕਰਨ ਨਾਲ ਪਿਆਰੇ ਦੋਸਤੋ ਕਸਟਮਰ ਦੁਬਾਰਾ ਵੀ ਵਾਪਸ ਆ ਜਾਂਦਾ, ਠੀਕ ਹੋ ਗਿਆ ਜੀ। ਉਹਦੇ ਵਿੱਚ ਇਹ ਹੈ ਕਿ ਉਹ ਆਪਣਾ UPS ਚਾਹੇ ਉਹ ਵਾਪਸੀ ਨਾ ਲੈ ਕੇ ਆਵੇ, ਲੇਕਿਨ ਕਿਸੇ ਹੋਰ ਦਾ ਲੈ ਕੇ ਆ ਜਾਏਗਾ ਕਿ ਯਾਰ ਇਸ ਬੰਦੇ ਕੋਲ ਕੰਮ ਕਰਾਇਆ ਸੀ, ਇਹਨੇ ਸਹੀ ਕੀਤਾ ਸੀ ਕੰਮ, ਠੀਕ ਹੋ ਗਿਆ। ਪਹਿਲਾਂ ਦੋਸਤੋ ਆਪਾਂ ਇਹਨੂੰ ਫਿੱਟ ਕਰਦੇ ਹਾਂ, ਫਿੱਟ ਕਰਕੇ ਇਹਦੇ ਉੱਪਰ ਲੋਡ ਵਗੈਰਾ ਡਾਲ ਕੇ ਇਨਸ਼ਾਅੱਲਾ ਤੁਹਾਨੂੰ ਲੋਡ ਵੀ ਚੈੱਕ ਕਰਾਉਂਦੇ ਹਾਂ ਕਿ ਇਹਦੇ ਵਿੱਚੋਂ ਫਾਲਟ ਅਸੀਂ ਖਤਮ ਕਰ ਦਿੱਤਾ ਹੋਇਆ ਔਰ ਫਾਲਟ ਕੱਢ ਲਿਆ। ਔਰ ਪਿਆਰੇ ਦੋਸਤਾਂ ਨਾਲ ਸ਼ੇਅਰ ਵੀ ਕੀਤਾ A to Z ਫਾਲਟ ਅਸੀਂ। ਪਿਆਰੇ ਦੋਸਤੋ ਵੀਡੀਓ ਮੁਕੰਮਲ ਵੇਖਿਆ ਕਰੋ ਤਾਂ ਕਿ ਮੁਕੰਮਲ ਜਿਹੜੀ ਗਾਈਡੈਂਸ ਮੈਂ ਦੇ ਰਿਹਾ ਤੁਹਾਨੂੰ ਪੰਜਾਬੀ ਜ਼ਬਾਨ ਦੇ ਵਿੱਚ। ਤੁਹਾਡਾ ਆਪਣਾ ਚੈਨਲ ਪੰਜਾਬੀ ਤਾਂ ਕਹਿੰਦਾ ਕਿ ਪੰਜਾਬੀਆਂ ਦਾ ਚੈਨਲ ਆ ਪਿਆਰੇ ਦੋਸਤੋ, ਬਾਕੀ ਉਰਦੂ 'ਚ ਤਾਂ ਤੁਹਾਨੂੰ ਬਹੁਤ ਸਾਰੇ ਚੈਨਲ ਲੱਭਣਗੇ ਅੰਨੇ ਵਾਹ, ਲੇਕਿਨ ਇਹ ਆ ਕਿ ਜਿਹੜਾ ਪੰਜਾਬੀ ਚੈਨਲ ਤੁਹਾਨੂੰ ਘੱਟ ਲੱਭਣਗੇ, ਠੀਕ ਹੋ ਗਿਆ ਜੀ। ਇਲੈਕਟ੍ਰੋਨਿਕਸ ਦੇ ਵਿੱਚ ਪੰਜਾਬੀ ਚੈਨਲ ਇਹ ਹੋਏ ਵੀ ਹੋਣਾ ਇੱਕ ਨਿਯਮਤ ਆ, ਠੀਕ ਹੋ ਗਿਆ ਜੀ। ਬੈਟਰੀ ਦੇ ਇਹਦੀਆਂ ਤਾਰਾਂ ਲਗਾਉਂਦੇ ਹਾਂ, ਬੈਟਰੀ ਦੀਆਂ ਤਾਰਾਂ ਲਗਾ ਕੇ ਪਿਆਰੇ ਦੋਸਤੋ ਤੁਹਾਨੂੰ ਇਹਦੇ 'ਤੇ ਲੋਡ ਪਾ ਕੇ ਵੀ ਦਿਖਾਉਂਦੇ, ਇਹਨੂੰ ਪਹਿਲੇ ਇੱਕ ਵਾਰੀ ਅੱਛੇ ਤਰੀਕੇ ਨਾਲ ਫਿੱਟ ਕਰ ਲਈਏ। ਇਹਨੂੰ ਟਾਈਆਂ ਛਾਈਆਂ ਪਿਆਰੇ ਦੋਸਤੋ ਵਾਪਸੀ ਉਸ ਤਰ੍ਹਾਂ ਹੀ ਲਗਾ ਰਹੇ ਹਾਂ ਤਾਂ ਕਿ ਜਿਹੜਾ ਨਾ ਜੀ ਟਾਈਆਂ ਇਹਦਾ ਉਹ ਜਿਹੜਾ ਪੇਪਰ ਉਤਾਰਿਆ ਸੀ ਉਹਨੂੰ ਟਾਈਆਂ ਲਗਾ ਰਹੇ ਹਾਂ ਤਾਂ ਕਿ ਫਿਰ ਦੋਸਤੋ ਇਸ ਤਰ੍ਹਾਂ ਜੈਨਮਨੀ ਸੈੱਟ ਰਹਿ ਜਾਵੇ ਕਸਟਮਰ ਦਾ, ਔਰ ਕਸਟਮਰ ਵੀ ਇਸ ਤਰ੍ਹਾਂ ਖੁਸ਼ ਹੋ ਜਾਂਦਾ ਕਿ ਕੋਈ ਇੱਕ ਪੇਜ ਵੀ ਨਹੀਂ ਘਟਿਆ, ਜਿਸ ਦਿਨ ਪੇਜ 'ਚ ਵਾਪਸ ਖੋਲ੍ਹੇ ਸੀ ਉਨੇ ਹੀ ਵਾਪਸੀ ਲਗਾ ਦਿੱਤੇ ਹੋਏ ਆ। ਫਾਲਟ ਪਿਆਰ ਦੋਸਤਾਂ ਨਾਲ ਸ਼ੇਅਰ ਕੀਤਾ ਕਿ ਇਹਦੇ ਵਿੱਚ ਫਾਲਟ ਜਿਹੜਾ ਸੀਗਾ ਉਹ ਆ ਰਿਹਾ ਸੀਗਾ 6 ਫਾਲਟ, ਕਿਉਂਕਿ 6 ਫਾਲਟ ਇਹ UPS ਦਿੰਦੇ ਜਿਹੜੇ ਪਹਿਲੇ ਮਾਡਲ ਹੈਗੇ ਆ ਇਹ ਪਿਆਰੇ ਦੋਸਤੋ 6 ਫਾਲਟ ਅਸੀਂ 6 ਫਾਲਟ ਦਾ ਅੱਜ ਅਸੀਂ ਪਿਆਰੇ ਦੋਸਤਾਂ ਨਾਲ ਹੱਲ ਕੱਢ ਕੇ ਵਿਖਾਇਆ ਕਿ ਬਗੈਰ FAT IGBT ਚੇਂਜ ਕਰਨ ਤੋਂ ਬਾਅਦ 6 ਫਾਲਟ ਕਿਸ ਤਰ੍ਹਾਂ ਨਿਕਲਦਾ। ਫਿੱਟ ਕਰਨ ਤੋਂ ਬਾਅਦ ਪਹਿਲਾਂ ਦੋਸਤੋ ਆਨ ਕਰਾਂਗੇ, ਇਹਨੂੰ ਆਨ ਕਰਕੇ ਦੇਖੋ ਕਿ 228-29 ਵੋਲਟ ਇਹਨੇ ਆਊਟਪੁੱਟ ਸ਼ੋਅ ਕਰਾ ਦਿੱਤੇ ਆ। ਪਹਿਲਾਂ ਦੋਸਤੋ ਇਹਨੂੰ ਇਹਦੇ ਉੱਪਰ ਲੋਡ ਦਾ ਡਾਲ ਕੇ ਦੇਖਾਂ, ਮੈਂ ਤੁਹਾਨੂੰ ਲੋਡ ਦਿਖਾਉਂਦਾ ਜਾਵਾਂ ਕਿ ਦੇਖੋ PV ਵੋਲਟ, ਵਾਟ ਵੋਲਟ, ਹਾਲੇ PV 'ਤੇ ਅਸੀਂ ਨਹੀਂ ਲਗਾਏ ਬੈਟਰੀਆਂ ਵਿੱਚ, 24.4 ਵੋਲਟ ਆ, ਫਰੀਕੁਐਂਸੀ 50 ਵਾ ਪਹਿਲਾਂ ਦੋਸਤੋ, 0% ਲੋਡ ਇਹਦੇ ਉੱਪਰ ਹੈਗਾ, ਠੀਕ ਹੋ ਗਿਆ। 0% ਪਹਿਲਾਂ ਦੋਸਤੋ ਲੋਡ ਆ, ਮੈਂ ਲੋਡ ਇਹਦੇ ਉੱਪਰ ਡਾਲਾਂਗਾ ਔਰ ਇਹ ਲੋਡ ਸ਼ੋਅ ਕਰਾਏਗਾ UPS, ਕਿਉਂਕਿ ਮੇਰੇ ਦੋਸਤੋ ਇਹ ਲੋਡ ਦੱਸਦੇ ਆ ਕਿ ਕਿੰਨੇ VA ਕਿੰਨੇ ਵਾਟ ਤੁਸੀਂ ਲੋਡ ਇਹਦੇ ਉੱਪਰ ਡਾਲਿਆ ਵਾ। ਮੇਰੇ ਦੋਸਤੋ ਲੋਡ ਡਾਲਾਂਗੇ ਇਹਦੇ ਉੱਪਰ, ਦੇਖੋ 10% ਲੋਡ, 11%, 12%, 12% ਮੇਰੇ ਦੋਸਤੋ 12% ਕਹਿ ਲਓ ਜਾਂ 12% ਅਸੀਂ ਇਹਦੇ ਉੱਪਰ ਲੋਡ ਡਾਲਤਾ ਹੋਇਆ, 100 ਵਿੱਚੋਂ 12% ਲੋਡ ਡਾਲਤਾ ਹੋਇਆ ਮੇਰੇ ਦੋਸਤੋ। ਤਕਰੀਬਨ 400 ਵਾਟ ਬਣਦੇ ਆ, 400 ਵਾਟ ਲੋਡ ਅਸੀਂ ਇਹਦੇ ਉੱਪਰ ਡਾਲਿਆ, ਲੇਕਿਨ ਇਹ ਫਾਲਟ ਦੇ ਉੱਪਰ ਨਹੀਂ ਗਿਆ। ਔਰ ਦੇਖੋ 200 ਇਹਦੇ 20 ਵੋਲਟ ਹੀ ਬਰਕਰਾਰ ਰਹੇ ਆ, ਇਹਨੇ 220 ਤੋਂ ਥੱਲੇ ਨਹੀਂ ਲੈ ਕੇ ਗਿਆ ਵੋਲਟਾਂ ਨੂੰ। ਔਰ ਜਿਹੜਾ ਪਿਆਰੇ ਦੋਸਤੋ 6 ਫਾਲਟ 'ਤੇ ਵੀ ਨਹੀਂ ਗਿਆ, 23.4 ਵੋਲਟ ਬੈਟਰੀਆਂ ਵਿੱਚ ਸ਼ੋਅ ਕਰਾ ਰਿਹਾ ਔਰ 385 ਪਿਆਰੇ ਦੋਸਤੋ ਵੋਲਟ ਵਾਟ ਸ਼ੋਅ ਕਰਾ ਰਿਹਾ, ਸੋਰੀ ਵਾਟ ਜਿਹੜੇ ਅਸੀਂ ਇਹਦੇ ਉੱਪਰ ਪਾਏ ਹੋਏ ਆ, ਠੀਕ ਹੋ ਗਿਆ। ਪਿਆਰੇ ਦੋਸਤੋ ਵੀਡੀਓ ਪਸੰਦ ਆਈ ਤਾਂ ਲਾਈਕ ਕਰਿਆ ਜਾਓ, ਸ਼ੇਅਰ ਕਰਿਆ ਜਾਓ ਆਪਣੇ ਪਿਆਰੇ ਦੋਸਤਾਂ ਨਾਲ, ਔਰ ਪਿਆਰੇ ਦੋਸਤੋ ਕਮੈਂਟ ਸ਼ਮੈਂਟ ਦੇ ਵਿੱਚ ਅਗਰ ਕਿਸੇ ਨੂੰ ਕੋਈ ਇੱਦਾਂ ਦਾ ਕੋਈ ਇਸ਼ੂ ਆਵੇ ਤਾਂ ਉਹ ਕਮੈਂਟ ਦੇ ਵਿੱਚ ਮੈਨੂੰ ਪੁੱਛ ਦੱਸ ਸਕਦਾ, ਠੀਕ ਹੋ ਗਿਆ ਜੀ। ਔਰ ਫਿਰ ਦੋਸਤੋ ਇਸ ਤੋਂ ਅਗਲੇ UPS ਦੀ ਸੈਟਿੰਗ ਮੈਂ ਇਸੇ ਦੀ ਹੀ ਸੈਟਿੰਗ ਦੀ ਇੱਕ ਵੀਡੀਓ ਬਣਾ ਕੇ ਦੋਸਤਾਂ ਨਾਲ ਸ਼ੇਅਰ ਕਰਾਂਗਾ, ਜਿਨ੍ਹਾਂ ਦੀ ਇਹ ਮਸਲਾ ਆ ਰਿਹਾ, ਇਸ਼ੂ ਆ ਰਿਹਾ ਕਿ ਬੈਕਅਪ ਨਹੀਂ ਅੱਛਾ ਨਿਕਲਦਾ ਪਿਆ, ਬੈਟਰੀਆਂ ਵੀ ਅੱਛੀਆਂ ਲਗਾਈਆਂ ਔਰ ਬੈਕਅਪ ਨਹੀਂ ਅੱਛਾ ਦੇ ਰਿਹਾ। ਮੈਂ ਇਸੇ ਦੀ ਹੀ ਸੈਟਿੰਗ ਬਣਾ ਕੇ ਸ਼ੇਅਰ ਕਰਾਂਗਾ। ਅੱਲਾ ਹਾਫਿਜ਼ ਪਿਆਰੇ ਦੋਸਤ।